ਸਾਂਝਾ ਟੀਵੀ ਦੇਖਦੇ ਸਾਰੇ ਦਰਸ਼ਕਾਂ ਨੂੰ ਅਰਸ਼ਦੀਪ ਦੇ ਵੱਲੋਂ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਾਸ ਮੁਲਾਕਾਤ, ਤੇ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਅੱਜ ਨਵੇਂ ਸਵਾਲ ਤੁਹਾਡੇ ਸਾਡੇ ਤੱਕ ਪਹੁੰਚੇ ਹੈ ਤੇ ਉਹਨਾਂ ਸਵਾਲਾਂ ਦੇ ਜਵਾਬ ਲੈਣੇ ਆ ਡਾਕਟਰ ਮੁਰਤਜ਼ਾ ਤੋਂ। ਸੋ ਦੇਰ ਕਿਸ ਗੱਲ ਦੀ, ਆਓ ਫਿਰ ਸਵਾਗਤ ਕਰ ਲੈਂਦੇ ਹਾਂ ਡਾਕਟਰ ਮੁਰਤਜ਼ਾ ਦਾ। ਡਾਕਟਰ ਸਾਹਿਬ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ। ਥੈਂਕ ਯੂ। ਹਾਊ ਆਰ ਯੂ? ਮੈਂ ਤਾਂ ਠੀਕ ਹੀ ਹਾਂ। ਹਮੇਸ਼ਾ ਡਾਕਟਰ ਹੋਣ ਤੇ ਠੀਕ ਨਾ ਹੋਣੇ ਹੋ ਹੀ ਨਹੀਂ ਸਕਦੇ। ਨਹੀਂ, ਸਾਡੇ ਬੜੇ ਡਾਕਟਰ ਬਿਮਾਰ। ਡਾਕਟਰ ਵੀ ਬਿਮਾਰ ਹੋ ਜਾਂਦੇ? ਡਾਕਟਰ ਕਿਉਂ ਨਹੀਂ ਬਿਮਾਰ ਹੁੰਦੇ, ਇਨਸਾਨ ਆ। ਉਹ ਕਈ ਵਾਰੀ ਹੁੰਦਾ ਨਾ ਵੀ ਆਪਣਾ ਇਲਾਜ ਤੁਸੀਂ ਖੁਦ ਨਹੀਂ ਕਰ ਸਕਦੇ। ਹਾਂ, ਖੁਦ ਨਹੀਂ ਕਰ ਸਕਦੇ, ਲੇਕਿਨ ਮੈਂ ਤਾਂ ਖੁਦ ਹੀ ਕਰ ਲੈਂਦਾ। ਅੱਛਾ, ਤੁਸੀਂ ਕਰ ਲੈਂਦੇ? ਮੇਰਾ ਇਲਾਜ ਐਕਚੁਅਲੀ ਉਹ ਤਾਂ ਰੱਬ ਹੀ ਕਰਦਾ। ਜੀ ਬਿਲਕੁਲ, ਸਾਰਿਆਂ ਦਾ ਰੱਬ ਹੈ, ਪਰ ਇੱਕ ਵਾਰੀ ਡਾਕਟਰ ਦੇ ਥਰੂ ਵੀ ਤੁਹਾਨੂੰ ਜਾਣਾ ਪੈਂਦਾ। ਸਮਟਾਈਮਸ ਤੁਹਾਨੂੰ, ਤੁਸੀਂ ਉਹਨਾਂ ਪੜ੍ਹਾਈ ਨਹੀਂ ਕੀਤੀ ਹੁੰਦੀ, ਉਹਨਾਂ ਤੁਹਾਨੂੰ ਦਵਾਈਆਂ ਦਾ ਨਹੀਂ ਪਤਾ ਹੁੰਦਾ। ਸੋ ਸੱਚਮੁੱਚ ਡਾਕਟਰ ਦੇ ਕੋਲ ਤੇ ਰੱਬ ਤੱਕ ਪਹੁੰਚਣ ਨੂੰ ਵੀ ਡਾਕਟਰ ਤੱਕ ਜਾਣਾ ਪੈਂਦਾ ਪਹਿਲਾਂ। ਐਕਚੁਅਲੀ ਜਿਹੜਾ ਤੁਹਾਡਾ ਬ੍ਰੇਨ ਹੈ ਨਾ, ਹਾਂਜੀ, ਅੱਜ ਤੁਸੀਂ ਹੁਣ ਸੁਣ ਕੇ ਹੈਰਾਨ ਹੋਵੋਗੇ, ਪਤਾ ਨਹੀਂ ਤੁਸੀਂ ਕੀ ਸਵਾਲ ਕਰ ਰਹੇ ਹੋ, ਲੇਕਿਨ ਤੁਹਾਨੂੰ ਇੱਕ ਬ੍ਰੇਨ ਦੀ ਇੱਕ ਗੱਲ ਚੰਗੀ ਦੱਸ ਦਿੰਦਾ। ਜਿਹੜਾ ਬ੍ਰੇਨ ਹੈ ਨਾ, ਉਹ ਸਭ ਤੋਂ ਵੱਡਾ ਡਾਕਟਰ ਹੈ ਤੁਹਾਡਾ। ਤੁਸੀਂ, ਇੰਨੀ ਵੱਡੀ ਤਾਕਤ ਹੈ ਤੁਹਾਡੇ ਬ੍ਰੇਨ ਦੀ। ਆਮ ਬੰਦੇ ਦਾ ਬ੍ਰੇਨ 1.5-2% ਯੂਜ਼ ਹੁੰਦਾ, ਬਮੁਸ਼ਕਲ 2.5% ਮੈਕਸੀਮਮ। ਨਿਊਟਨ ਦਾ, ਆਇਨਸਟਾਈਨ ਦਾ 3-3.5% ਯੂਜ਼ ਹੋਇਆ ਜਦੋਂ ਉਹਨਾਂ ਦਾ ਚੈੱਕ ਕੀਤਾ। ਉਹ 98% ਜਿਹੜਾ ਬ੍ਰੇਨ ਹੈ ਉਹਨੂੰ ਕਿਉਂ ਨਹੀਂ ਯੂਜ਼ ਕਰਦੇ? ਉਹ ਪਤਾ ਕਿਹਦਾ ਯੂਜ਼ ਹੁੰਦਾ? ਅੱਲਾਹ ਵਾਲਿਆਂ ਦਾ। ਉੱਤੇ ਨਾਲ ਜਿਹਦੀ ਲੋ ਲੱਗੀ ਹੁੰਦੀ ਹੈ, ਉਹਦੇ ਉਹ ਖੁੱਲਦੇ ਜਾਂਦੇ ਆ, ਖੁੱਲੀਏ। ਉਹ 97% ਚੋਂ ਜਿਹਦੇ 10% ਵੀ ਖੁੱਲ ਜਾਂਦੇ ਆ ਨਾ, ਆਮ ਬੰਦੇ ਦਾ ਤਾਂ 2-3% ਹੈ, ਅਤੇ ਸਾਇੰਸਦਾਨ ਦਾ 3.5% ਹੈ। ਅਤੇ ਜਿਹਦਾ 10% ਜਾਂ 100% ਹੋ ਗਿਆ, ਉਹ ਕਿੱਥੇ ਪਹੁੰਚੇਗਾ? ਉਹ ਡਾਇਰੈਕਟ ਉੱਤੋਂ ਦੇ ਰਾਜ ਸਮਝ ਜਾਂਦਾ। ਪਰ ਉਹ ਬਹੁਤ ਘੱਟ ਲੋਕ ਹੈ ਜਿਹਨਾਂ ਦੀ, ਉਹ ਜਿਹੜੇ ਦੀ ਰੱਬ ਨਾਲ ਲੱਗੀ ਹੁੰਦੀ ਹੈ, ਜਿਹੜੇ ਸਪਿਰਚੁਅਲੀ ਕਰੈਕਟ ਲੋਕ ਹੁੰਦੇ ਆ, ਜਿਹੜੇ ਸਾਫ ਹੁੰਦੇ ਆ, ਜਿਹੜੇ ਦਿਲ ਦੇ ਕਲੀਅਰ ਹੁੰਦੇ ਆ। ਮੇਰੇ ਤੁਹਾਡੇ ਵਰਗੇ ਗੁਨਾਹਗਾਰਾਂ ਦਾ ਨਹੀਂ ਹੁੰਦਾ, ਲੇਕਿਨ ਕਰ ਸਕਦੇ ਆ। ਤੇ ਬ੍ਰੇਨ ਜਿਹੜਾ ਨਾ, ਇਹ ਐਡੀ ਵੱਡੀ ਤਾਕਤ ਹੈ ਕਿ ਇਹਦੇ ਜ਼ਰੀਏ ਨਾਲ ਤੁਸੀਂ ਕਿਸੇ ਵੀ ਬਿਮਾਰੀ ਦਾ ਇਲਾਜ ਕਰ ਸਕਦੇ ਹੋ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮਿਸਾਲ ਦੇ ਤੌਰ 'ਤੇ। ਮੈਂ ਕੋਈ ਐਡਾ ਅੱਛਾ ਬੰਦਾ ਤਾਂ ਨਹੀਂ ਹੈ, ਗਲਤਾਂ, ਗੁਨਾਹਗਾਰ ਹਾਂ, ਬੜੀਆਂ ਬੁਰਾਈਆਂ, ਗੁੱਸਾ ਵੀ ਆਉਂਦਾ, ਗਲਤੀਆਂ ਵੀ ਹੈ, ਗੁਨਾਹ ਵੀ ਬੜੇ, ਨੇਕੀ ਦੇ ਕੰਮ ਵੀ ਐਡੇ ਜ਼ਿਆਦਾ ਨਹੀਂ। ਮੈਂ ਜਦੋਂ ਬੁਖਾਰ ਚੜ੍ਹਦਾ ਤਾਂ ਮੈਂ ਕੀ ਕਰਦਾ? ਮੈਂ ਉਸ ਦਿਨ ਆਪਣਾ ਸਾਰਿਆਂ ਤੋਂ ਚੰਗਾ ਸੂਟ ਕੱਢਦਾ, ਸੋਹਣਾ ਜਿਹਾ, ਸਾਰਿਆਂ ਤੋਂ ਚੰਗੀ ਜੁੱਤੀ ਪਾਉਂਦਾ, ਬਹੁਤ ਅੱਛਾ ਜਿਹਾ ਪਰਫਿਊਮ ਲਾਉਂਦਾ, ਨਹਾਉਂਦਾ ਪਹਿਲੇ, ਸ਼ੇਵ ਕਰਦਾ, ਰੈਡੀ ਹੁੰਦਾ, ਕਿਸੇ ਅੱਛੇ ਮਹਿੰਗੇ ਰੈਸਟੋਰੈਂਟ 'ਚ ਜਾ ਕੇ ਬਹਿ ਜਾਂਦਾ, 2-4-5 ਦੋਸਤਾਂ ਨੂੰ ਕਾਲ ਕਰਦਾ, ਆ ਜਾਓ ਵੀ ਖਾਣਾ ਖਾਈਏ। ਉਹ ਆਉਂਦੇ ਨੇ, 2-3-4 ਘੰਟੇ ਉਹਨਾਂ ਨਾਲ ਗੁਜ਼ਾਰਦਾ, ਔਰ ਆਪਣੇ ਬ੍ਰੇਨ ਤੋਂ ਆਪਣੀ ਬਾਡੀ ਨੂੰ ਮੈਸੇਜ ਦੇਣਾ ਕਿ ਤੈਨੂੰ ਬੁਖਾਰ ਨਹੀਂ ਹੈਗਾ, ਤੇਰਾ ਬੁਖਾਰ ਉੱਤਰ ਰਿਹਾ, ਤੇਰਾ ਬੁਖਾਰ ਉੱਤਰ ਰਿਹਾ, ਤੇਰਾ ਬੁਖਾਰ ਉੱਤਰ ਰਿਹਾ, ਔਰ ਜਦੋਂ ਤੱਕ ਮੈਂ ਵਾਪਸ ਘਰ ਆਉਂਦਾ ਮੇਰਾ ਬੁਖਾਰ ਉੱਤਰਿਆ ਹੁੰਦਾ। ਮੈਨੂੰ ਵੈਸੇ ਚੜ੍ਹਦਾ ਨਹੀਂ ਬੁਖਾਰ ਕਦੀ ਕਿਤੇ, ਜੇ ਚੜ੍ਹ ਜਾਵੇ ਤੇ ਮੈਂ ਉਹਦਾ ਇਹੀ ਇਲਾਜ ਕਰਦਾ। ਜੇ ਕੋਈ ਕਹਿੰਦਾ ਤਾਂ ਨਹੀਂ ਵੀ ਫਿਰ ਸਾਨੂੰ ਨਾ ਕਰ ਦਿਓ? ਉਹ ਤੇ ਹੁਣ ਸ਼ੁਰੂ ਹੋਇਆ ਨਾ 2 ਸਾਲ ਤੋਂ, ਲੇਕਿਨ ਮੇਰੇ ਕੋਲ ਤੇ ਬੁਖਾਰ ਆਲੇ ਆਂਦੇ ਜਿਹੜੇ ਦੇਖ ਕੇ ਜਾਂਦੇ ਮੈਨੂੰ। ਬਿਲਕੁਲ ਬਿਲਕੁਲ, ਇਹ ਤਾਂ ਗੱਲ ਤੁਹਾਡੀ ਸਹੀ ਹੈਗੀ ਆ। ਅਸੀਂ ਸਟੋਰੀਜ਼ ਵੀ ਬਹੁਤ ਪੜੀਆਂ ਹੈਗੀਆਂ ਨੇ ਕਿ ਜੇ ਤੁਸੀਂ, ਤੁਹਾਡੇ ਅੰਦਰ ਵਿਸ਼ਵਾਸ ਹੈਗਾ, ਤੁਸੀਂ ਕਿਸੇ ਨੂੰ ਟਰਸਟ ਕਰਦੇ ਹੈਗੇ ਆ, ਤਾਂ ਚਾਹੇ ਨਾ ਉਹ ਦਵਾਈ ਤੁਹਾਨੂੰ ਫੋਕੀ ਦਵਾਈ, ਫੋਕੀਆਂ ਗੋਲੀਆਂ ਹੀ ਦੇ, ਤੁਹਾਨੂੰ ਉਹਦੇ ਨਾਲ ਵੀ ਆਰਾਮ ਆ ਜਾਣਾ। ਪਰ ਜੇ ਤੁਹਾਨੂੰ ਟਰਸਟ ਨਹੀਂ ਹੈਗਾ, ਤਾਂ ਫਿਰ ਚਾਹੇ ਉਹ ਕਿੰਨੀ ਵੱਡੀ ਮਰਜ਼ੀ ਇਲਾਜ, ਕਿੰਨੀ ਵੱਡੀ ਮਰਜ਼ੀ ਦਵਾਈ ਲਿਆ ਕੇ ਤੁਹਾਡੇ ਸਾਹਮਣੇ ਰੱਖ ਦੇਵੇ, ਤੁਹਾਨੂੰ ਜਿਹੜਾ ਉਹਦਾ ਫਰਕ ਇਲਾਜ ਜਿਹੜਾ ਤੁਹਾਡਾ ਹੋਣਾ ਨੇ, ਉਹ ਨਹੀਂ ਹੋਣਾ। ਮੈਨੂੰ ਬਹੁਤ ਸਾਰੇ ਲੋਕ ਕਹਿੰਦੇ, ਡਾਕਟਰ ਸਾਹਿਬ ਅੱਛਾ ਤੁਹਾਡੇ ਕੋਲ ਲੈ ਕੇ ਦਵਾਈ ਟਰਾਈ ਕਰਦੇ ਆ। ਮੈਂ ਕਿਹਾ ਸੋਰੀ, ਦਵਾਈ ਨਹੀਂ ਹੈਗੀ। ਕਹਿੰਦੇ ਕੀ ਮਤਲਬ ਹੋਇਆ? ਮੈਂ ਕਿਹਾ ਟਰਾਈ ਕਰਨ ਵਾਲਿਆਂ ਨੂੰ ਦਵਾਈ ਨਹੀਂ ਦੇਈਦੀ, ਉਹਨਾਂ ਨੂੰ ਦੇਈਦੀ ਆ ਜਿਹਨਾਂ ਨੂੰ ਕਨਫਰਮ ਪਤਾ ਹੈ, ਜਿਹਨਾਂ ਨੂੰ ਕਨਫਰਮ ਟਰਸਟ ਹੈ ਕਿ ਇੱਥੋਂ ਮੈਂ ਠੀਕ ਹੋਣਾ। ਜੀ ਬਿਲਕੁਲ। ਔਰ ਜਿਹਨੇ ਟਰਾਈ ਕਰਨੀ, ਉਹਨੇ ਹੋਣਾ ਹੀ ਨਹੀਂ। ਬਿਲਕੁਲ, ਕਿਉਂਕਿ ਇਹ ਹੈ ਕਿ ਸਾਡਾ ਦਿਮਾਗ ਤੇ ਦਿਲ ਕਈ ਵਾਰੀ ਨਾ ਉਹ ਆਪਸ, ਉਹਨਾਂ ਦੇ ਤਾਰਾਂ ਮਿਲਦੀਆਂ ਨਹੀਂ ਹੈਗੀਆਂ। ਸੋ ਦਿਮਾਗ ਕੁਛ ਹੋਰ ਕਹਿੰਦਾ, ਦਿਲ ਕੁਛ ਹੋਰ ਕਹਿੰਦਾ, ਪਰ ਜਦੋਂ ਤੁਸੀਂ ਟਰਸਟ ਕਰਕੇ ਕੋਈ ਕੰਮ ਕਰਦੇ ਆ, ਜ਼ਰੂਰ ਹੁੰਦਾ। ਹੁਣ ਟਰਸਟ ਕਰਕੇ ਲੋਕਾਂ ਨੇ ਸਾਨੂੰ ਸਵਾਲ ਵੀ ਭੇਜੇ ਨੇ, ਉਹ ਕਹਿੰਦੇ ਡਾਕਟਰ ਸਾਹਿਬ ਨੂੰ ਪੁੱਛੋ ਕਿ ਇਹ ਚੀਜ਼ਾਂ ਸਾਡੀਆਂ ਕਿਉਂ ਨਹੀਂ ਸੋਲਵ ਹੋ ਰਹੀਆਂ। ਪਿਛਲੇ ਹਫ਼ਤੇ ਅਸੀਂ ਗੱਲ ਕੀਤੀ ਸੀਗੀ ਕਿ ਕੋਲੇਜਨ ਦੇ ਬਾਰੇ, ਕਿਉਂਕਿ ਬਹੁਤ ਸਾਰੇ ਸਵਾਲ ਉਦੋਂ ਵੀ ਆਏ ਸੀ, ਪਰ ਬਹੁਤ ਸਾਰੇ ਲੋਕਾਂ ਦੇ ਜਵਾਬ ਜਿਹੜੇ ਦੇਣੇ ਰਹਿ ਗਏ ਸੀਗੇ। ਸੋ ਹੋਰ ਵੀ ਬਹੁਤ ਸਾਰੇ ਸਵਾਲ ਆਉਂਦੇ ਰਹਿੰਦੇ ਸਾਡੇ ਤੱਕ। ਕੋਲੇਜਨ ਬਾਰੇ ਬਹੁਤ ਸਾਰੇ ਲੋਕਾਂ ਦੇ ਸਵਾਲ ਆਏ ਨੇ ਕਿ ਉਹ ਦੱਸੋ ਕਿ ਕੰਮ ਕੀ ਕਰਦੀ ਹੈ ਤੇ ਕਿਉਂ ਜ਼ਰੂਰੀ ਹੈ। ਅਰਸ਼, ਕੋਲਾਜਨ ਜਿਹੜੀ ਹੈ ਨਾ, ਉਹ ਤੁਹਾਡੀਆਂ ਹੱਡੀਆਂ ਵਾਸਤੇ ਬਹੁਤ ਜ਼ਰੂਰੀ ਹੈ। ਇੱਕ ਚੀਜ਼, ਕੋਲਾਜਨ ਤੁਹਾਡੀ ਰਿੰਕਲ ਸਕਿਨ ਵਾਸਤੇ ਬਹੁਤ ਜ਼ਰੂਰੀ ਹੈ, ਜਿਹੜੀ ਟਾਈਟ ਕਰਦੀ ਸਕਿਨ ਨੂੰ, ਰਿੰਕਲਸ ਖਤਮ ਕਰਦੀ ਹੈ, ਤੁਹਾਡੇ ਵਰਗੀ ਸਕਿਨ ਕਰ ਦਿੰਦੀ ਹੈ ਖਾਣ ਤੋਂ ਬਾਅਦ। ਕੋਲਾਜਨ ਜਿਹੜੀ ਹੈ ਉਹ ਤੁਹਾਡੇ ਨੇਲਸ ਵਾਸਤੇ ਬਹੁਤ ਜ਼ਰੂਰੀ ਹੈ। ਨੇਲਸ ਦਾ ਅਗਰ ਕਲਰ ਇਸ ਤਰ੍ਹਾਂ ਨਹੀਂ ਨਾ ਹੈਗਾ,
अगर नेल्स का कलर सॉरी गलत फिंगर दिखा दी नेल्स का कलर अगर विच लाइना ने या काला है एक तो वह हार्ट डिजीज की भी इंडीकेशन है वह होर तरह की होंगी है लेकिन अगर नेल्स थोड़े खराब ने तो मीनस कोलाजन लो हो रहा है यह इंडीकेशन अगर थोड़ी स्किन लटक रही है तो इट मीनस कोलाजन लो हो रहा है फिर बाल अक्सर लोग अपन कंप्लेन करते हैं कि मेरे बाल डिगते हैं मैनू कोई दवाई दसो जी अगर थोड़े बाल कंट्रोल च नहीं है जी वह गिरी जा रहे या वक्त तो पहले वाइट हो रहे हैं तो तुम समझो कि थोड़ा कोलाजन लैस हो रहा जी ये तीन तो मेन चीज़ा ने स्किन हेयर नेल ते हड्डियां चार चार चीज़ा ये चार चीज़ा वास्ते कोलाजन दी बेस्ट दवाई है हुण आपां देखिया सी कि कोलाजन कित्थे कित्थे पाया जांदा जिहड़े वैजीटेरियन लोग ने वह मोंगरियां तो कोलाजन लै लिया करन पांच साल चार मोंगरे कच्चे ही चबा जा करन रोज लेकिन एक चीज़ है वह तुसीं कंसिस्टेंसी ना करो तो फिर ही वह कम करदी है रोज़ करो रोज़ करो रोज़ करो यह नहीं कि तुसीं अज मोंगरे खा ले तो फिर अगले हफ्ते फिर याद आया कि वह मैं तो कल मोंगरे खाने से हफ्ता गुजर गया इवें लोग कहते कि जो तो याद आ जाता उदो पानी पी लें इस तरह नहीं जो तुसीं अपनी लाइफ की केयर करनी है फिर कंसिस्टेंसी नाल केयर करो जिहड़े वैजीटेरियन लोग ने वह मोंगरिया तो स्टार्ट लै लैन मोंगरे खा लैन लेकिन जिहड़ी दवाई होंदी है ना जिहड़ी मेडिसिन है वह तो अलकोहल भी अलाउड है जो तुसीं जरूरत है तुहानूं ਤੁਹਾਨੂੰ ਉਦੋਂ ਜ਼ਹਿਰ ਵੀ ਅਲਾਊਡ ਹੈ ਜਦੋਂ ਤੁਹਾਨੂੰ ਜ਼ਰੂਰਤ ਹੈ ਤੇ ਜਦੋਂ ਤੁਹਾਡੀ ਬਾਡੀ ਨੇ ਠੀਕ ਹੋਣਾ ਕਿਸੇ ਦਵਾਈ ਨਾਲ ਤੇ ਫਿਰ ਤੁਸੀਂ ਆਪਣੇ ਆਪ ਨੂੰ ਇਹ ਨਾ ਕੰਸਿਡਰ ਕਰੋ ਮੈਂ ਵੈਜੀਟੇਰੀਅਨ ਹਾਂ ਤੇ ਮੈਂ ਫਲਾਨਾ ਜਿਹੜੇ ਲੋਕ ਵੈਜੀਟੇਰੀਅਨ ਨੇ ਅੱਜ ਮੈਂ ਵੀ ਦੱਸ ਦਿੰਦਾ ਰਿਲੀਜਨ ਤੋਂ ਬਾਹਰ ਨਿਕਲ ਕੇ ਰਿਲੀਜਨ ਨੂੰ ਇੱਕ ਸਾਈਡ ਤੇ ਕਰ ਦਿਓ ਵੈਜੀਟੇਰੀਅਨ ਲੋਕ ਨੋਨ ਵੈਜ ਲੋਕਾਂ ਨਾਲੋਂ ਵੀਕ ਹੁੰਦੇ ਨੇ ਉਹਨਾਂ ਦੇ ਔਰਗਨਸ ਵੀਕ ਹੁੰਦੇ ਨੇ ਉਹਨਾਂ ਦੇ ਬ੍ਰੇਨ ਦੀ ਸਟਰੈਂਥ ਵੀਕ ਹੁੰਦੀ ਹੈ ਉਹਨਾਂ ਦੇ ਹਾਰਟ ਦੀ ਸਟਰੈਂਥ ਵੀਕ ਹੁੰਦੀ ਹੈ ਉਹਨਾਂ ਫਾਇਦੇ ਹੁੰਦੇ ਨੇ ਵੈਜੀਟੇਬਲ ਜ਼ਿਆਦਾ ਖਾਣ ਦੇ ਲੇਕਿਨ ਨੋਨ ਵੈਜ ਨਾ ਖਾਣ ਦੇ ਨੁਕਸਾਨ ਵੀ ਹੁੰਦੇ ਨੇ ਜਿਹੜੀ ਪ੍ਰੋਟੀਨ ਜੀ ਬੋਲੋ ਬਿਲਕੁਲ ਕਿਉਂਕਿ ਲੋਕ ਅੱਜ ਕੱਲ੍ਹ ਹੁਣ ਵੈਜੀਟੇਰੀਅਨ ਛੱਡ ਕੇ ਵੀਗਨ ਹੁੰਦੇ ਪਏ ਆ ਤੁਸੀਂ ਦੇਖੋ ਕਿ ਟ੍ਰੈਂਡ ਹੀ ਚੇਂਜ ਹੋ ਗਿਆ ਇਹ ਗਲਤ ਹੈ ਨਾ ਇਹ ਜਿਹੜਾ ਵੀ ਇੰਟਰੋਡਿਊਸ ਕਰਾ ਰਿਹਾ ਉਹ ਬਿਜ਼ਨਸ ਹੈ ਬਿਜ਼ਨਸ ਪੁਆਇੰਟ ਆਫ ਵਿਊ ਨਾਲ ਉਹ ਇੰਟਰੋਡਿਊਸ ਕਰਾਉਂਦੇ ਨੇ ਬਿਜ਼ਨਸ 'ਚ ਜਦੋਂ ਅਸੀਂ ਰਿਲੀਜਨ ਨੂੰ ਵਾੜ ਦਿੰਦੇ ਹਾਂ ਨਾ ਤਾਂ ਫਿਰ ਉਹ ਬਿਜ਼ਨਸ ਵਾਹਵਾ ਚੱਲ ਪੈਂਦਾ ਇਹ ਸਾਡਾ ਤਰੀਕਾਕਾਰ ਆ ਅਸੀਂ ਜਿਹੜੀ ਵੀ ਚੀਜ਼ ਪੋਲੀਟਿਕਸ 'ਚ ਅਗਰ ਰਿਲੀਜਨ ਵਾੜ ਦਿੰਦੇ ਹਾਂ ਤਾਂ ਪੋਲੀਟਿਕਸ ਚੱਲ ਪੈਂਦੀ ਹੈ ਜੇ ਅਗਰ ਅਸੀਂ ਬਿਜ਼ਨਸ 'ਚ ਰਿਲੀਜਨ ਨੂੰ ਵਾੜ ਦਿੰਦੇ ਹਾਂ ਤਾਂ ਉਹ ਚੀਜ਼ ਲੋਕ ਜ਼ਿਆਦਾ ਲੈਣ ਲੱਗ ਜਾਂਦੇ ਉਹਨੂੰ ਜ਼ਿਆਦਾ ਅਸਰ ਕਰਦੀ ਆ ਅਤੇ ਰਿਲੀਜਨ ਨੂੰ ਸਾਈਡ 'ਤੇ ਰੱਖੋ ਆਪਣੀ ਸਿਹਤ ਨੂੰ ਸਾਈਡ 'ਤੇ ਰੱਖੋ ਕਿਤੇ ਵੀ ਕਿਸੇ ਵੀ ਰਿਲੀਜਨ ਨੇ ਨਹੀਂ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਨੁਕਸਾਨ ਪਹੁੰਚਾਓ ਕਿਸੇ ਰਿਲੀਜਨ ਨੇ ਨਹੀਂ ਕਿਹਾ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਨਾ ਰੱਖੋ ਸਾਰਿਆਂ ਨੇ ਇਹੀ ਕਿਹਾ ਕਿ ਜਾਨ ਜਿਹੜੀ ਹੈ ਨਾ ਇਹ ਜਾਨ ਇਹਦੀ ਪਹਿਲਾਂ ਹਿਫਾਜ਼ਤ ਕਰੋ ਸਾਡੇ ਵੀ ਇਹ ਕਿ ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਹੋ ਤਾਂ ਸੱਪ ਆ ਜਾਏ ਤੁਹਾਨੂੰ ਫੀਲ ਹੋਵੇ ਕਿ ਮੇਰੀ ਜਾਨ ਨੂੰ ਖਤਰਾ ਜਾਂ ਕੋਈ ਹੋਰ ਐਸੀ ਗੱਲ ਹੋ ਜਾਏ ਕਿ ਤੁਹਾਨੂੰ ਫੀਲ ਹੋਏ ਕਿ ਜਾਨ ਨੂੰ ਖਤਰਾ ਨਮਾਜ਼ ਛੱਡ ਦਿਓ ਹਾਲਾਂਕਿ ਨਮਾਜ਼ ਨਹੀਂ ਛੱਡੀ ਜਾ ਸਕਦੀ ਕੁਛ ਵੀ ਹੋ ਜਾਏ ਸਿਵਾਏ ਇਸ ਤੋਂ ਕਿ ਨਮਾਜ਼ ਛੱਡ ਦਿਓ ਫਿਰ ਕਿਸੇ ਇਨਸਾਨ ਨੂੰ ਤੁਹਾਡੀ ਲੋੜ ਹੈ ਉਹਦੀ ਜਾਨ ਨੂੰ ਖਤਰਾ ਹੈ ਤੁਸੀਂ ਨਮਾਜ਼ 'ਚ ਲੱਗੇ ਹੋਏ ਨਮਾਜ਼ ਛੱਡ ਦਿਓ ਨਮਾਜ਼ ਬਾਅਦ 'ਚ ਹੈ ਰਿਲੀਜਨ ਬਾਅਦ 'ਚ ਹੈ ਇਨਸਾਨੀਅਤ ਪਹਿਲੇ ਹੈ ਅਤੇ ਜਦੋਂ ਤੁਹਾਡੀ ਸਿਹਤ ਨੂੰ ਨੁਕਸਾਨ ਹੋ ਰਿਹਾ ਕਿਸੇ ਗੱਲ ਤੋਂ ਉਹ ਫਿਰ ਅਗਲੀ ਗੱਲ ਇਹ ਹੈ ਕਿ ਇਹ ਰਿਲੀਜੀਅਸ ਚ ਪਾਈਆਂ ਹੋਈਆਂ ਆਪਾਂ ਚੀਜ਼ਾਂ ਜੀ ਬਿਲਕੁਲ ਬਿਜ਼ਨਸ ਕਰਨ ਲਈ ਇਹ ਤੇ ਜਿੰਨੇ ਗੱਲ ਕਰ ਲਓ ਉਨੀ ਕੀਤੀ ਜਾ ਸਕਦੀ ਹੈ ਇਹਨੂੰ ਆਪਾਂ ਇੱਥੇ ਸਾਈਡ ਤੇ ਕਰਕੇ ਅਗਰ ਦੇਖੀਏ ਤੇ ਕੋਲਾਜਨ ਦੋ ਤਰ੍ਹਾਂ ਤਿੰਨ ਤਰ੍ਹਾਂ ਦਾ ਹੁੰਦਾ ਇੱਕ ਤੇ ਮੈਂ ਤੁਹਾਨੂੰ ਦੱਸਤਾ ਵੈਜੀਟੇਰੀਅਨ ਦੂਸਰਾ ਹੁੰਦਾ ਬੋਵਾਈਨ ਔਰ ਤੀਸਰਾ ਹੁੰਦਾ ਮੈਰੀਨ ਸਮੁੰਦਰ ਤੋਂ ਮਿਲਦਾ ਜਿਹੜਾ ਕੋਲਾਜਨ ਸਭ ਤੋਂ ਬੈਸਟ ਜਿਹੜਾ ਉਹ ਮੈਰੀਨ ਹੈ ਸਮੁੰਦਰ ਵਾਲਾ ਦੂਸਰੇ ਨੰਬਰ 'ਤੇ ਜਿਹੜਾ ਮੈਰੀਨ ਅਤੇ ਬੋਵਾਈਨ ਮਿਕਸ ਹੈ ਅਤੇ ਤੀਸਰੇ ਨੰਬਰ 'ਤੇ ਹੈ ਜਿਹੜਾ ਵੈਜੀਟੇਰੀਅਨ ਵਾਲਾ ਜਿਹਨੂੰ ਆਪਾਂ ਮੋਂਗਰਿਆਂ 'ਚੋਂ ਜਿਹੜਾ ਕੱਢਦੇ ਹਾਂ ਮੂਲੀ ਦੇ ਬੀਜ ਲਾ ਕੇ ਅਤੇ ਫੁੱਲ ਬਣ ਜਾਂਦੇ ਅਤੇ ਅੱਗੋਂ ਮੋਂਗਰੇ ਨਿਕਲਦੇ ਨੇ ਅਤੇ ਇਹ ਕੋਲਾਜਨ ਤੁਸੀਂ ਇੱਕ ਏਜ ਆ ਉਸ ਤੋਂ ਬਾਅਦ ਬਾਡੀ ਕੋਲਾਜਨ ਨਹੀਂ ਬਣਾਉਂਦੀ 40-45 ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ 45 ਤੋਂ ਬਾਅਦ ਲੋਕਾਂ ਨੂੰ ਝੁਰੀਆਂ ਪੈਂਦੀਆਂ ਏਦਾਂ ਹੀ ਹੈ ਨਾ ਜੀ ਹੁਣ ਤੁਸੀਂ ਧਿਆਨ ਰੱਖੋ ਤੁਹਾਡੀ 60 ਹੋਣ ਵਾਲੀ ਹੈ ਬਿਲਕੁਲ ਉਹ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਉਮਰਾਂ ਦਾ ਕੋਈ ਲੈਣ ਦੇਣ ਨਹੀਂ ਦਿਲ ਜਵਾਨ ਹੋਣਾ ਚਾਹੀਦਾ ਪਰ ਅੱਜ ਕੱਲ੍ਹ ਰਿੰਕਲਸ ਦਾ ਅਸੀਂ ਫਿਕਰ ਕਰਨ ਲੱਗ ਗਏ ਹਾਂ ਅਸੀਂ ਫਿਕਰ ਕਰਨ ਲੱਗ ਗਏ ਹਾਂ ਕਿ ਸਾਡੇ ਵਾਲ ਚਿੱਟੇ ਹੋ ਗਏ ਇਹਦਾ ਫਿਕਰ ਕਰਨ ਲੱਗ ਗਏ ਪਰ ਸਾਨੂੰ ਨੈਚੁਰਲ ਰਹਿਣਾ ਚਾਹੀਦਾ ਜਿਵੇਂ ਅਸੀਂ ਹੈਗੇ ਹਾਂ ਸਾਨੂੰ ਬਸ ਖਾਣ ਪੀਣ ਅਤੇ ਡਾਈਟ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਸੋ ਉਹ ਚੀਜ਼ਾਂ ਜਿਹੜੀਆਂ ਬੜੀਆਂ ਹੈਲਪ ਕਰਦੀਆਂ ਸੋ ਨਵ ਢਿੱਲੋਂ ਜੀ ਦਾ ਇਹ ਸਵਾਲ ਸੀਗਾ ਸੋ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਧੰਨਵਾਦ ਕਹਿੰਦੇ ਹਾਂ ਕਿ ਉਹਨਾਂ ਨੇ ਸਵਾਲ ਰੱਖਿਆ ਸਾਡੇ ਅਤੇ ਅਸੀਂ ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚ ਕਵਰ ਅਪ ਕਰ ਲਈਆਂ ਨੇ ਪਰ ਡਾਕਟਰ ਸਾਹਿਬ ਇਹਦੇ ਨਾਲ ਮੈਨੂੰ ਲੱਗਦਾ ਤੁਸੀਂ ਰਿਲੇਟ ਕਰੋਗੇ ਮਨਜੀਤ ਸਿੰਘ ਜੀ ਦਾ ਸਵਾਲ ਆ ਉਹ ਕਹਿੰਦੇ ਆ ਕਿ ਮੇਰੇ ਨੌ ਜਿਹੜੇ ਨੇ ਕਾਲੇ ਹੋ ਜਾਂਦੇ ਆ ਅਤੇ ਫਿਰ ਟੁੱਟ ਜਾਂਦੇ ਆ ਅਤੇ ਕਈ ਵਾਰ ਸਮੈਲ ਵੀ ਆਉਂਦੀ ਹੈ
हाँ जी, तो कोलाजन की कमी हुई ना, कैल्शियम और कोलाजन दोनों की कमी है, वाइटामिन डी भी पॉसिबल है इनका घट होवे, तुसी फिलहाल ये करो कि वाइटामिन सी, जो भी कोई कोलाजन लवे वो वाइटामिन सी नाल जरूर लवे जी। वाइटामिन सी और कोलाजन का बड़ा डीप रिलेशन है। वाइटामिन सी की एक गोली, कोलाजन का एक चमच पाउडर का, कैल्शियम की एक गोली जी, इन्हों लेनी शुरू करनी चाहिए और इन्हों कई साल खानी चाहिए। इन्होंने नेल हो, इन्हों की बॉडी शायद कोलाजन प्रोड्यूस नहीं कर रही, इन्होंने अपनी एज तो लिखी नहीं, लेकिन इन्हों की बॉडी कोलाजन प्रोड्यूस नहीं कर रही, तो हम कोलाजन बाहरों लेना पैना ना जी। तो जो बाहरों नहीं लैणगे, कोलाजन के होर भी बड़े साइड इफेक्ट है घट होने, नहीं लैणगे तो फिर हड्डियां भी दुखनगियां, फिर होर भी बड़े नुकसान होंगे। अच्छा, असीं अज वैजीटेरियन मीट इदां दी गल कर रहे हैगे आ, ते सवाल वी उहदे नाल रलदा मिलदा आया हैगा। कुलवंत बसीन जी है, वह कहिंदे आ कि मेरे रिंकल्स पैन लग गए, एज इन्हां ने भी नहीं लिखी, हो सकता जे रिंकल्स पैन लग गया 45 तो उत्ते दी एज होनी है, सो जिन्नी भी एज आ एज जरूर मैनशन कर दिया करो। सो वह कहिंदे आ कि रिंकल्स पैन लग गया पर मैं मीट नहीं खाँदा जां खाँदी, मैनूं इह वी नहीं पता कौर है कि सिंह, सो वैजीटेरियन आ मैं, सो की कीता जावे? कोलाजन खाँदा रिंकल्स का तो इलाज कोलाजन है, इट मीनस कोलाजन की कमी है ना। हम तुम अपने आप को डिसाइड करो कि कोलाजन लेना जी। सब तो बेस्ट मैं दसिया मेरीन का, दूसरे नंबर से बेस्ट है मेरीन बोइन मिक्स जी। और ये दवाई है, ये कोई जहर नहीं है, ये रिलीजन भ्रष्ट नहीं करेगी, तुम इन दवाई समझ के लवो, ये थोड़े अंदर नुकसान नहीं फायदा ही करेगी जाके अंदर। यदा एक चम्मच एक गिलास पानी च पा के रोजाना दिन नूं किसे वेले लै लिया, नाश्ते तो बाद लै लिया, जदों मर्जी लै लिया, हल करके कलरलैस हो जाता है, टेस्टलैस लै लो, तुसी कोई टेस्ट तो बगैर लवो जिहड़ा भी लैना, और जिहड़ा महंगे वाला वह लवो, सब तो अच्छी क्वालिटी वाला लवो, जिन्ना ज़्यादा अच्छा हो सके वह कोलाजन लवो, उन्नी ज़्यादा जल्दी वह असर करता जी। वो एक चम्मच पाओ एक गिलास पानी च, उन्हें सॉल्व करो, सॉल्युबल होंदा है, आराम सॉल्व हो जाता है, एक दो मिनट च सॉल्व हो जाता है, पी लो और इनू पींदे रहो। जो तुम महीना हो जाएगा ना पींदे, तो फर्क फील होना शुरू हो जाएगा, दो महीनों से ज्यादा विजिबल फर्क हो जाएगा, तीन महीनों से उस तो ज्यादा विजिबल फर्क हो जाएगा, फिर यदा फायदा ही फायदा, नुकसान तो है कोई नहीं जी, बिल्कुल। तो तुम ये चीजा अगर करोगे सेंसिटिविटी लगती है पर उदा स्मेल कोई नहीं आती, उदा सारी ठीक लगती है, ते मेरी उम्र जी 34 साल उन्होंने दसी है, सो की कारण हो सकते हैं? सब तो पहला काम इन्हां नूं चाहिए अपना पानी 3.5-4 लीटर करन जी, नंबर एक इन्हों का इलाज है। नंबर दो इन्ह का इलाज है कि ब्रश सॉफ्ट यूज कर, ये ब्रश मीडियम या हार्ड यूज करते हैं, ये दूसरा इलाज है। तीसरा इलाज है ये स्टमक की कोई दवाई खान जी, जी स्टमक की आप अक्सर दवाई इतने दसते हैं, साढ़े को बहुत सारे फॉर्मूले ने, लेकिन एक जनरल फॉर्मूला जो सा नहीं पहुँच सकते, वह दवाई लैके R5 और R7 जी। ए दो दवाइया ने, इन्हों दो एक बोतल च कठिया कर लैन, ढक्कन उतार के इन्हों एक बोतल च कठिया कर लैन, फिर उपर ड्रॉपर ला के ओनू शेक करके उपर ड्रॉपर ला के ते उदे 10 ड्रॉप्स दिन च 3 वारी लैन। अच्छा जी, ए दवाई कोई काफी अरसा लैन, फर्क इन्हां नूं हफ्ते च ही पै जाएगा, लेकिन यह दवाई लोंगर पीरियड लैन, और लाल ते हरिया मिर्चा ते मसाले ते बाहर दे खाने जीरो कर दो, ये अक्सर उन्हां लोगों नूं हुंदा जिहड़े जंक फूड खांदे ने ते बाहर दे मसाले मसूले खांदे ने, होटलां दे खाने खांदे ने, या घर च लाल ते हरिया मिर्चा यूज करदे ने, या तेज मसाले यूज करदे ने, ओह जदों अपने मसालियां नूं काली मिर्च ते नमक ते सिंपल मसाले कर देणगे ते घर च खाणगे खाना, पिज्जे बर्गर बाहर दी जंक फूड्स नहीं खाणगे, होटलों के मसाले नहीं खाणगे, 50% वैसे ठीक हो जाएंगे, बाकी 50% पानी पूरा करके तो जी स्टमक की दवाई दसी वो ठीक हो जाएंगे। तो जे इनू होर ठीक करना है तो फिर एक होम्योपैथिक की दवाई है, दो दवाइया ने नोट कर लो, जे ब्लीडिंग गम्स की दवाई होंगी है, नंबर एक सिलीशिया 1 mg, SILICEA 1 mg कैपिटल M, ये सिर्फ 5 ड्रॉप्स सुबह सुबह अर्ली मॉर्निंग लै लो जी, सिर्फ 5 ड्रॉप सुबह सुबह अर्ली मॉर्निंग, एक हफ्ता कंटीन्यूअस लैके फिर इन एक दो दिन छड़ के कर देना, हफ्ते च एक दो बारी तो आ जाना। दूसरी यदि दवाई हैगी है ब्लीडिंग गम्स की, हैपरसल्फ HEPARSULF 200, ये 5 ड्रॉप्स रात को खाना खा के लै लिया करो रोजाना, ये दो दवाइया कंटीन्यूअसली लो। अगर तुम्हें स्टमक च भी कोई इशू है तो एक तीसरी दवाई नाल
उस R5 ते R7 दे नाल ऐड कर लो जिहदा नाम है मर्कसोल MERCSOL सोल 200 ओदे 5 ड्रॉप्स दोपहर नूं रोज़ाना लै लो ਇਹ ਪੂਰਾ ਇੱਕ ਨੁਸਖਾ ਦੱਸ ਦਿੱਤਾ ਪੂਰਾ ਇੱਕ ਕੰਬੀਨੇਸ਼ਨ ਦੱਸ ਦਿੱਤਾ ਬਲੀਡਿੰਗ ਗਮਸ ਸਟਮਕ ਸਕਿਨ ਵੀ ਕਲੀਅਰ ਕਰੇਗਾ ਇਹ ਤੁਹਾਡੇ ਲਿਵਰ ਨੂੰ ਜਵਾਨ ਕਰੇਗਾ ਤੁਹਾਡੇ ਰੰਗ ਨੂੰ ਸਾਫ਼ ਕਰੇਗਾ ਤੁਹਾਡੇ ਖੂਨ ਨੂੰ ਸਾਫ਼ ਕਰੇਗਾ ਦੇਖੋ ਕਿੰਨੀਆਂ ਚੀਜ਼ਾਂ ਦਾ ਸਾਰਾ ਇੰਟਰਕਨੈਕਟਡ ਹੈ ਜੀ ਸਾਰਾ ਕੁਛ ਆਪਣੀ ਬਾਡੀ ਪਾਰਟ ਸਾਰੇ ਇੰਟਰਕਨੈਕਟਡ ਹੈ ਜੇ ਇੱਕ ਨੂੰ ਤਕਲੀਫ ਹੈਗੀ ਹੈ ਤਾਂ ਉਹਦੇ ਨਾਲ ਦੂਜੀ ਤੀਜੀ ਨੂੰ ਤਕਲੀਫ ਨਾ ਹੋਵੇ ਇਹ ਹੋ ਹੀ ਨਹੀਂ ਸਕਦਾ ਹੁਣ ਕਈਆਂ ਦੀ ਲਿਵਰ ਨੂੰ ਪ੍ਰੋਬਲਮ ਹੈਗੀ ਹੈ ਹੋਰ ਸਟਮਕ ਦੀ ਪ੍ਰੋਬਲਮ ਹੈਗੀ ਹੈ ਕਿਉਂਕਿ ਸਾਰੇ ਇੰਟਰਕਨੈਕਟਡ ਹੈਗੇ ਨੇ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਰਹਿੰਦੀ ਹੈ ਸੋ ਹੁਣ ਬਲੈਡਰ ਇਨਫੈਕਸ਼ਨ ਦਾ ਵੀ ਸਵਾਲ ਹੈਗਾ ਡਾਕਟਰ ਸਾਹਿਬ ਸਾਡੇ ਕੋਲ ਸੋ ਸਦੀਕ ਸਾਹਿਬ ਹੈਗੇ ਨੇ ਉਹ ਕਹਿੰਦੇ ਆ ਕਿ ਮੈਨੂੰ ਬਲੈਡਰ ਇਨਫੈਕਸ਼ਨ ਥੋੜ੍ਹੇ ਟਾਈਮ ਬਾਅਦ ਹੋ ਜਾਂਦੀ ਹੈ ਅਤੇ ਇਹਦਾ ਕੀ ਹੋ ਸਕਦਾ ਕਿਉਂਕਿ ਜਦੋਂ ਵੀ ਮੈਂ ਡਾਕਟਰ ਕੋਲ ਜਾਂਦਾ ਉਹ ਮੈਨੂੰ ਐਂਟੀਬਾਇਓਟਿਕ ਦੇ ਦਿੰਦੇ ਆ ਅਤੇ ਫਿਰ ਠੀਕ ਹੋ ਜਾਂਦਾ ਪਰ ਫਿਰ 7-8 ਮਹੀਨਿਆਂ ਬਾਅਦ ਹੋ ਜਾਂਦਾ ਜੀ ਸਦੀਕ ਸਾਹਿਬ ਦੀ ਏਜ ਕਿੰਨੀ ਏਜ ਨਹੀਂ ਦੇਖੀ ਜੀ ਬਲੈਡਰ ਇਨਫੈਕਸ਼ਨ ਵਾਸਤੇ ਵੀ ਸਭ ਤੋਂ ਪਹਿਲੇ ਤਾਂ ਇਹਨਾਂ ਨੂੰ ਚਾਹੀਦਾ ਕਿ ਪਾਣੀ ਪੂਰਾ ਕਰਨ ਇਹ ਇਟ ਮੀਨਸ ਕਿ ਕਿਡਨੀ ਦੇ ਰਾਹੀਂ ਕੋਈ ਪ੍ਰੋਬਲਮ ਆ ਰਿਹਾ UTI ਜਿਹੜੀ ਹੈ ਨਾ ਇਹਨਾਂ ਦੀ ਯੂਰੀਨਰੀ ਟ੍ਰੈਕ ਉਹਦੇ 'ਚ ਇਨਫੈਕਸ਼ਨ ਹੈ ਕਿਤੇ ਉਹ ਕਿਡਨੀ ਤੋਂ ਸ਼ੁਰੂ ਹੁੰਦੀ UTI ਅਤੇ ਐਂਡ ਤੱਕ ਜਾਂਦੀ ਉੱਥੇ ਕੋਈ ਪ੍ਰੋਬਲਮ ਆ ਰਿਹਾ ਇਹਨਾਂ ਨੂੰ ਜਾਂ ਤਾਂ ਸਿਸਟ ਹੈ ਇਹਨਾਂ ਦੇ ਕਿਡਨੀ 'ਚ ਜਾਂ ਕੋਈ ਥੋੜ੍ਹੀ ਬਹੁਤ ਇਨਫੈਕਸ਼ਨ ਹੈ ਕਿਡਨੀ 'ਚ ਜਾਂ ਕਿਡਨੀ 'ਚ ਕੋਈ ਪੱਥਰੀ ਹੈ ਜਾਂ ਇਹ ਪਾਣੀ ਘੱਟ ਪੀਂਦੇ ਆਉਂਦੀ ਹੈ ਇੱਕ ਪਹਿਲਾਂ ਤਾਂ ਸਭ ਤੋਂ ਪਹਿਲੇ ਆਪਣੇ ਕਿਡਨੀ ਦਾ ਅਲਟਰਾਸਾਊਂਡ ਕਰਾਉਣ ਜਦੋਂ ਇਹ ਕਲੀਅਰ ਆ ਜਾਏ ਅਲਟਰਾਸਾਊਂਡ ਕਿ ਕਿਡਨੀ 'ਚ ਨਾ ਸਿਸਟ ਹੈ ਨਾ ਪੱਥਰੀ ਹੈ ਨਾ ਇਨਫੈਕਸ਼ਨ ਹੈ ਅਤੇ ਪਾਣੀ ਵੀ ਇਹ ਪੂਰਾ ਕਰ ਲੈਣ ਕਿ ਪਾਣੀ ਵੀ 3.5-4 ਲੀਟਰ ਪੀਂਦੇ ਨੇ ਅਤੇ ਫਿਰ ਵੀ ਇਨਫੈਕਸ਼ਨ ਹੋ ਰਹੀ ਹੈ ਹੁਣ ਆ ਜਾਓ ਦਵਾਈ 'ਤੇ ਫਿਰ ਜੇ ਇਹਨਾਂ ਚੀਜ਼ਾਂ ਨਾਲ ਠੀਕ ਨਹੀਂ ਹੁੰਦੀ ਫਿਰ ਆਪਾਂ ਦਵਾਈ ਖਾਈਏ ਨੰਬਰ 1 ਤਾਂ ਸਮੋਕਿੰਗ ਛੱਡ ਦਿਓ ਜੇ ਅਗਰ ਕਰਦੇ ਨੇ ਸਮੋਕਿੰਗ ਨਾਲ ਬਲੈਡਰ ਇਨਫੈਕਸ਼ਨ ਜਲਦੀ ਹੁੰਦੀ ਹੈ ਨੰਬਰ 2 ਅਲਕੋਹਲ ਪੀਂਦੇ ਨੇ ਅਤੇ ਉਹ ਜ਼ੀਰੋ ਕਰਨਾ ਪਏਗਾ ਉਹਦੇ ਨਾਲ ਬਲੈਡਰ ਇਨਫੈਕਸ਼ਨ ਜਲਦੀ ਹੁੰਦੀ ਹੈ ਨੰਬਰ 3 ਅਗਰ ਇਹ ਚਾਏ ਬਹੁਤ ਜ਼ਿਆਦਾ ਪੀਂਦੇ ਨੇ ਜਾਂ ਸੋਡੇ ਬਹੁਤ ਜ਼ਿਆਦਾ ਪੀਂਦੇ ਨੇ ਅਤੇ ਉਹਦੇ ਨਾਲ ਵੀ ਬਲੈਡਰ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ ਇਹ 3 ਚੀਜ਼ਾਂ ਇਹਨਾਂ ਨੂੰ ਬਿਲਕੁਲ ਛੱਡ ਦੇਣੀਆਂ ਚਾਹੀਦੀਆਂ ਹੁਣ ਆ ਜਾਓ ਦਵਾਈ 'ਤੇ ਇਹਦੀ ਜਿਹੜੀ ਬਲੈਡਰ ਇਨਫੈਕਸ਼ਨ ਦੀ ਸਭ ਤੋਂ ਵੱਡਾ ਨੁਸਖਾ ਉਹ ਮੈਂ ਤੁਹਾਨੂੰ ਤੁਹਾਡੇ ਅੱਗੇ ਰੱਖ ਦਿੰਦਾ ਐਸ਼ ਕਰੋ ਉਹਦੇ ਬਾਅਦ ਨੰਬਰ 1 ਬਰਬੈਰਸ ਵਲਗੈਰਸ ਇੱਕ ਦਵਾਈ ਹੈ ਬਰਬੈਰਸ ਵਲਗੈਰਸ ਮਦਰ ਯੂਨੀਕ ਨੇਮ ਮਦਰ ਟਿੰਕਚਰ ਜੀ ਬਰਬੈਰਸ ਵਲਗੈਰਸ ਮਦਰ ਟਿੰਕਚਰ ਇੱਕ ਬੋਤਲ ਉਹ ਲੈ ਲੈਣੀ ਹੈ ਕੈਂਥਰਸ 3-0 ਇੱਕ ਬੋਤਲ ਉਹ ਲੈ ਲੈਣੀ ਹੈ ਐਪਿਸ 3-0 ਇੱਕ ਬੋਤਲ ਉਹ ਲੈਣੀ ਹੈ ਇਹ ਤਿੰਨਾਂ ਬੋਤਲਾਂ ਨੂੰ ਇਕੱਠਾ ਕਰ ਲੈਣਾ ਔਰ ਇਹਦੇ 10 ਡਰੋਪ ਸੁਬਹਾ ਦੁਪਹਿਰ ਸ਼ਾਮ ਲੈਣੇ 10 ਸੁਬਹਾ 10 ਦੁਪਹਿਰ 10 ਸ਼ਾਮ ਇੰਨੇ ਕੁ ਪਾਣੀ 'ਚ ਅੱਧਾ ਘੁੱਟ ਪਾਣੀ 'ਚ ਇਕੱਠਾ ਕਰਨ ਤੋਂ ਬਾਅਦ ਇੱਕ ਦਵਾਈ ਅੱਗੇ ਆਪਾਂ ਦੱਸ ਕੇ ਹਟੇ ਹਾਂ ਹੈਪਰ ਸਲਫ HEPAR ਹੈਪਰ SULF ਸਲਫ ਇਹ 200 ਇਹਦੀ ਪੋਟੈਂਸੀ ਇਹਦੇ 5 ਡਰੋਪਸ ਰਾਤ ਨੂੰ ਖਾਣਾ ਖਾ ਕੇ ਅਤੇ ਸਿਲੀਸ਼ੀਆ 1 mg ਦੇ 5 ਡਰੋਪਸ ਸੁਬਹਾ ਸੁਬਹਾ ਅਰਲੀ ਮਾਰਨਿੰਗ ਅਤੇ ਪਾਣੀ 3.5 ਲੀਟਰ ਬਲੈਡਰ ਇਨਫੈਕਸ਼ਨ ਹੋ ਰਹੀ ਹੈ ਜੀ ਬਿਲਕੁਲ ਸੋ ਥੈਂਕ ਯੂ ਸੋ ਮੱਚ ਤੁਸੀਂ ਸਾਰਿਆਂ ਨੇ ਸਾਨੂੰ ਸਵਾਲ ਭੇਜੇ ਅਤੇ ਅਸੀਂ ਜਵਾਬ ਲਏ ਹੈਗੇ ਨੇ ਅਗਲੇ ਹਫ਼ਤੇ ਫਿਰ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲ ਲਏ ਜਾਣ ਅਤੇ ਇਹਨਾਂ ਤੋਂ ਜਵਾਬ ਮੰਗੇ ਜਾਣ ਸੋ ਡਾਕਟਰ ਸਾਹਿਬ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਕੀ ਮੈਸੇਜ ਹੈ ਜੀ ਅੱਜ ਫਿਰ ਮੈਸੇਜ ਜੀ ਕਿਸੇ ਦੋਸਤ ਨੂੰ ਰਾਜ਼ ਦੱਸਣ ਤੋਂ ਪਹਿਲਾਂ ਕਿਉਂਕਿ ਰਾਜ਼ ਇੱਕ ਬਹੁਤ ਵੱਡਾ ਬੋਝ ਹੈ ਬਿਲਕੁਲ ਜਦੋਂ ਕਿਸੇ 'ਤੇ ਆਪਾਂ ਬੋਝ ਪਾਉਂਦੇ ਹਾਂ ਨਾ ਉਸ ਤੋਂ ਪਹਿਲਾਂ ਇੱਕ ਵਾਰੀ ਨਹੀਂ 2 ਵਾਰੀ ਸੋਚੋ ਕਿਸੇ 'ਤੇ ਭਾਰ ਪਾਉਣ ਤੋਂ ਪਹਿਲਾਂ 2 ਵਾਰੀ ਸੋਚੋ ਕਿਸੇ ਦੋਸਤ ਨੂੰ ਰਾਜ਼ ਦੱਸਣ ਤੋਂ ਪਹਿਲਾਂ 2 ਵਾਰੀ ਤਸੱਲੀ ਨਾਲ ਬਹਿ ਕੇ ਸੋਚੋ ਕਿ ਮੈਂ ਉਹਦੇ 'ਤੇ ਇਹ ਭਾਰ ਪਾਵਾਂ ਕਿ ਨਾ ਪਾਵਾਂ ਉਹ ਇਸ ਭਾਰ ਨੂੰ ਚੁੱਕਣ ਜੋਗਾ ਹੈਗਾ ਕਿ ਨਹੀਂ ਹੈਗਾ ਉਹ ਕੱਲ੍ਹ ਨੂੰ ਇਹਨੂੰ ਕਿਸੇ ਹੋਰ ਨੂੰ ਤਾਂ ਨਹੀਂ ਦੱਸ ਦੇਗਾ ਜਾਂ ਉਹਦੇ ਮੂੰਹੋਂ ਨਿਕਲ ਜਾਏਗਾ ਜਾਂ ਉਹਦੇ ਕੋਲ ਇਹ ਭਾਰ ਬਰਦਾਸ਼ਤ ਨਹੀਂ ਹੋਏਗਾ ਮੇਰੀ ਇਸ ਗੱਲ ਦਾ ਵਜ਼ਨ ਇਹ ਜ਼ਿਆਦਾ ਵਜ਼ਨੀ ਗੱਲ ਹੈ ਉਹਦੇ ਕੋਲ ਬਰਦਾਸ਼ਤ ਨਹੀਂ ਹੋਏਗਾ ਇਸ ਲਈ ਕਿਸੇ 'ਤੇ ਵੀ ਭਾਰ ਪਾਉਣ ਤੋਂ ਪਹਿਲਾਂ 2 ਵਾਰੀ ਸੋਚੋ ਕਿਸੇ ਨੂੰ ਰਾਜ਼ ਦੱਸਣ ਤੋਂ ਪਹਿਲਾਂ 2 ਵਾਰੀ ਸੋਚੋ ਬਿਲਕੁਲ ਜੀ ਕਿਉਂਕਿ ਰਾਜ਼ ਦੀ ਗੱਲ ਹੈਗੀ ਹੈ ਸੋ ਕਿਸੇ ਰਾਜ਼ਦਾਰ ਨੂੰ ਹੀ ਦੱਸਣੀ ਜਿਹੜੀ ਉਹ ਬਿਹਤਰ ਹੋ ਸਕਦੀ ਹੈ ਸੋ ਤੁਸੀਂ ਹਮੇਸ਼ਾ ਸਾਨੂੰ ਵਧੀਆ ਸਲਾਹ ਵੀ ਦਿੰਦੇ ਹਾਂ ਅਤੇ ਵਧੀਆ ਵਧੀਆ ਦਵਾਈਆਂ ਵੀ ਦੱਸਦੇ ਹਾਂ ਨੁਸਖੇ ਵੀ ਦੱਸਦੇ ਹਾਂ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਅਰਸ਼ ਥੈਂਕ ਯੂ ਟੇਕ ਕੇਅਰ ਸੋ ਡਾਕਟਰ ਮੁਰਤਜ਼ਾ ਤੋਂ ਅਸੀਂ ਸਵਾਲਾਂ ਦੇ ਜਵਾਬ ਲਏ ਹੈਗੇ ਨੇ ਤੁਹਾਡਾ ਵੀ ਕੋਈ ਸਵਾਲ ਹੈ ਸਾਡੇ ਤੱਕ ਪਹੁੰਚਾਇਆ ਜਾ ਸਕਦਾ ਹੈ ਡਾਕਟਰ ਸਾਹਿਬ ਤੱਕ ਪਹੁੰਚਾਇਆ ਜਾ ਸਕਦਾ ਹੈ ਇਹਨਾਂ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਅਪੁਆਇੰਟਮੈਂਟ ਬਣਾਈ ਜਾ ਸਕਦੀ ਹੈ ਇਨਫੋਰਮੇਸ਼ਨ ਅਤੇ ਅਪਡੇਟ ਦੇ ਲਈ ਦੇਖਦੇ ਰਹੋ ਸਾਂਝਾ TV